अस्सलाम वालेकुम जी। अज का मॉडल है आईफोन 8 प्लस। ਇਹਦਾ ਗਲਾਸ ਟੁੱਟਿਆ, ਫਰੰਟ ਗਲਾਸ ਰਿਮੂਵ ਕੀਤਾ। ਇਹਦਾ ਡਿਸਪਲੇ ਵੀ, ਇਹਦਾ ਗਲਾਸ OCA ਦੇ ਵਿੱਚ ਸ਼ੀਟ ਲੱਗੀ ਹੈ। सब तो पहले LCD ਨੂੰ अच्छी तरह साफ कर लेना। साफ करने तो बाद ਇਹਦੇ ਤੇ ਡਸਟ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ। ਇਹ ਲੈਮੀਨੇਟਰ ਮਸ਼ੀਨ ਹੈ। ਲੈਮੀਨੇਟ ਜਮਾ ਡੀ ਬਬਲ ਹੈ। ਅਗਰ ਇੱਕ ਤੋਂ ਜ਼ਿਆਦਾ ਸਾਡੇ ਕੋਲੇ ਇਹਦੇ ਵਿੱਚ ਪੈਨਲ ਰੱਖੇ ਨੇ ਤੇ ਫਿਰ ਪਹਿਲੇ ਲੈਮੀਨੇਟ ਕਰਨਾ, ਉਸ ਤੋਂ ਬਾਅਦ ਡੀ ਬਬਲ ਕਰਨਾ। ਅਗਰ ਸਿੰਗਲ ਪੀਸ ਹੈ ਤੇ ਫਿਰ ਤੁਸੀਂ ਇਹ ਲੈਮੀਨੇਟ ਜਮਾ ਡੀ ਬਬਲ ਇਹ ਦੋਵੇਂ ਇੱਕ ਸਾਥ ਕਰ ਲੈਣੇ। ਇਹਦਾ ਪ੍ਰੈਸ਼ਰ ਮਸ਼ੀਨ ਨੇ ਆਪਣਾ ਬਣਾ ਲਿਆ। ਔਰ ਇਹਨੂੰ ਸਟਾਰਟ ਕਰਨਾ। ਛੇ 600 ਸੈਕਿੰਡ ਤੱਕ ਜਿਹੜੀ ਹੈ ਨਾ ਇਹ ਮਸ਼ੀਨ ਚੱਲੇਗੀ। ਉਸ ਤੋਂ ਬਾਅਦ ਸਾਡਾ ਪੈਨਲ ਯੈਸ ਹੋ ਜਾਏ, ਰੈਡੀ ਹੋ ਜਾਏ। ਇਹ ਸਪੀਟਰ ਹੈ ਜਿਹਦੇ ਨਾਲ ਇਹਦਾ ਗਲਾਸ ਉਤਾਰਿਆ ਗਿਆ।
ਚਾਰजिंग पिन भी लुप्पी